ਅੱਜ ਪਤਾ ਲੱਗਣਾ ਟਾਵਰਾ, ਓਏ ਟਾਵਰ ਕਿਹੜੀ ਬਲਾ ਦਾ ਨਾਂ ਨੇ, ਟਾਵਰ ਕਿਹੜੀ ਸ਼ੈ ਨੂੰ ਆਖਿਆ ਜਾਂਦਾ, ਆਹ ਟਾਵਰਾ ਕਹਿੰਦੇ ਸੁੱਗੇ ਵਾਲਾ। ਉਧਰ ਬੇਨਤੀ ਹੈ ਵੀ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਵੀ ਜਿਹੜੇ ਵੀਰ ਗਰਾਊਂਡ ਦੇ ਵਿੱਚ ਆ ਗਏ ਤੁਸੀਂ ਸਤਿਕਾਰ ਯੋਗ ਹੋ। ਵੀਰਾਂ ਨੇ ਬੜੇ ਪ੍ਰਬੰਧ ਕੀਤੇ ਹੈ, ਸਾਰੀ ਸੰਗਤ ਗਰਾਊਂਡ ਦੇ ਵਿੱਚੋਂ ਜਿਹੜੇ ਆਏ ਵੀਰ ਉਹ ਗਰਾਊਂਡ ਤੋਂ ਕਿਰਪਾ ਕਰਕੇ ਬਾਹਰ ਚਲੇ ਜਾਣ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਵੀ ਜਿਹੜੇ ਜੱਗੇ ਵੀਰ ਆ ਗਏ ਉਹਨਾਂ ਨੂੰ ਬੇਨਤੀ ਵੀ ਹੁਣ ਬੈਠ ਜਾਣ, ਬਾਹਰ ਤਾਂ ਬਹੁਤ ਮੁਸ਼ਕਲ ਜਾਣੇ ਹੈ, ਬੇਨਤੀ ਵੀ ਜਿਹੜੇ ਅੰਦਰ ਆ ਗਏ ਉਹ ਬੈਠ ਜਾਣ। ਉੱਧਰ ਬਾਊਂਸਰ ਭਰਾਵਾਂ ਨੂੰ ਬੇਨਤੀ ਵੀ ਥੋੜ੍ਹੇ ਤੁਸੀਂ ਨਾਟ ਕੱਸ ਕੇ ਰੱਖਿਓ ਹੈ, ਤੇ ਤੁਸੀਂ ਥੋੜ੍ਹੇ ਚੂੜੀਆਂ ਕੱਸੋ ਤਾਂ ਬੜਾ ਧੰਨਵਾਦ ਹੋਊਗਾ। ਮੈਂ ਵੀ ਸੰਦੀਪ ਬਾਈ ਕਬੱਡੀ ਦੀ ਬਦੌਲਤ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਹੈ, ਇਹ ਜਿਉਂਦੀ ਆ ਉਹ ਜਿੰਦਾਬਾਦ ਹੈ, ਤੇ ਰਾਮ ਗਿੱਲ ਜੀ ਜਿੰਦਾਬਾਦ ਹੀ ਰਹਿਣੀ ਹੈ। ਆਹ ਕਬੱਡੀ ਦੀ ਬਦੌਲਤ ਹੈ ਮੇਰੇ ਵੀਰਿਓ, ਆਹ ਲਾਡੀ ਹੈ ਸਵਰਾਬ ਪਿੰਡ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ। ਛਿੰਦੇ ਕਰ ਜੀਤ ਦੀ ਗੱਲ, ਆਹ ਜੀਤ ਦੀ ਗੱਲ ਕਰਨੀ ਬਣਦੀ ਹੈ, ਸਿਫਤ ਕਰਨੀ ਬਣਦੀ ਹੈ। ਪਹਿਲੀਆਂ 'ਚ ਕਹਿੰਦੇ ਮਨੀਲਾ ਵਾਲੇ ਗੁਰਵਿੰਦਰ ਨੇ ਮੋਟਰਸਾਈਕਲ ਦੇ ਕੇ ਓਏ ਵੱਡਾ ਸਨਮਾਨ ਕੀਤਾ ਜੀਤ ਦਾ। ਆਹ ਕਹਿੰਦੇ ਲਾਡੀ ਦੀ ਰੇਡ ਤੇ ਛਿੰਦੇ ਕਰ ਗੱਲ, ਆਹ ਸਾਹਮਣੇ ਕਹਿੰਦੇ ਲਾਡੀ ਸਵਰਾਬ ਪਿੰਡ ਵਾਲਾ ਇਸ ਵੇਲੇ ਕਹਿੰਦੇ ਰੇਡ ਪਾਉਣ ਲਈ ਵੱਧ ਗਿਆ। ਲੈ ਵੀ ਮੁੱਲੇ ਓਏ ਘਰ ਦਾ ਮੇਲਾ, ਜਾਂ ਕਹਿੰਦੇ ਹੈਪੀ ਨੂੰ, ਜਾਂ ਕਹਿੰਦੇ ਮੀਤੇ ਨੂੰ, ਲੈ ਵੀ ਸੁੱਗੇ ਵਾਲਿਆ ਓਏ ਦੱਸ ਦੁਨੀਆਂ ਨੂੰ ਕਿ ਬੰਦੇ ਪਲਟਾ ਪਲਟਾ ਸੁੱਟਣੇ ਆਉਂਦੇ ਹੈ, ਓਏ ਬੰਦੇ ਪਲਟਾ ਪਲਟਾ ਸੁੱਟਣੇ ਆਉਂਦੇ ਹੈ। ਆ ਕਹਿੰਦੇ ਸਵਰਾ ਪਿੰਡ ਲਾਡੀ ਦਾ, ਜੋਤੇ ਸਵਰਾ ਵਾਲੇ ਦਾ ਕਹਿੰਦੇ ਪੇਂਡੂ ਹੈ ਮੇਰੇ ਮਿੱਤਰੋ, ਗਗਨ ਦਾ ਪੇਂਡੂ, ਗਗੜ ਦਾ ਪੇਂਡੂ, ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਤੇ ਚਾਰੇ ਤਿਆਰ, ਉਹ ਬੱਲੇ ਬੱਲੇ ਕੌਣ ਕਰਵਾਵੇਗਾ, ਦੇਖਾਂਗੇ ਸਾਹਮਣੇ, ਉਹ ਬੱਲੇ ਬੱਲੇ ਕੌਣ ਕਰਵਾਊਗਾ, ਉਹ ਦੇਖਾਂਗੇ ਸਾਹਮਣੇ। ਮੁੰਡਾ ਤਗੜਾ ਨੀ, ਬਾਲਾ ਤਗੜਾ, ਤਾਂ ਦੋ ਦੋ ਪੈਂਦੇ ਆ, ਆਹ ਕਹਿੰਦੇ ਦੋ ਦੋ ਪੈਂਦੇ ਆ। ਲੈ ਵੀ ਛਿੰਦਿਆ ਜੀਵਨ ਆ ਗਿਆ, ਜੀਵਨ ਆ ਗਿਆ ਰੇਡ ਪਾਉਣ ਲਈ, ਆਹ ਕਬੱਡੀ ਨਾਲ ਹੀ ਉੱਡਦੇ ਆ। ਆਹ ਕਹਿੰਦੇ ਲਾਡੀ ਆ ਸਵਰਾਬ ਪਿੰਡ ਦਾ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਚਾਰ ਤੇ ਚਾਰੇ ਤਿਆਰ ਨੇ, ਬੱਲੇ ਬੱਲੇ ਕੌਣ ਕਰਵਾਊਗਾ, ਦੇਖਾਂਗੇ ਸਾਹਮਣੇ। ਲੈ ਵੀ ਜੀਤ ਹੈ ਰਾਦਾ, ਆਹ ਕਹਿੰਦੇ ਸੁੱਕੇ ਪਿੰਡ ਦਾ ਟਾਵਰ, ਆਹ ਬੱਲੇ ਬੱਲੇ ਕਰਵਾਊ ਕਿ ਨਹੀਂ, 30 ਸਕਿੰਟਾਂ ਦੀ ਗੱਲ, ਪਰ ਕਹਿੰਦੇ ਲਾਡੀ ਸਿਰਾਂ ਕਰਵਾ ਗਿਆ ਸਵਰਾ ਪਿੰਡ ਦਾ। ਮਾਝੇ ਦੀ ਧਰਤੀ ਬੜੀ ਪਾਵਨ ਪੁੱਤਰ ਧਰਤੀ ਹੈ, ਉਹ ਕਹਿੰਦੇ ਮਾਝੇ ਦੀ ਧਰਤੀ ਪਾਵਨ ਪੁੱਤਰ ਧਰਤੀ ਆ, ਪਤਾ ਨੀ ਸਵਾਦ ਮਿੱਤਰੋ, ਰਾਜੇ ਖੇਲੇ ਜਦੋਂ ਵੱਡੇ ਮੱਲ ਪਿੰਡਦੇ ਫਿਰ ਦੂਰ ਦੂਰ ਤੱਕ ਆਉਂਦੀ ਆਵਾਜ਼ ਮਿੱਤਰੋ। ਉਹ ਸਾਹਮਣੇ ਚਾਰ ਨੇ ਜੋਤੇ ਸਵਰਾ ਦੇ, ਕਹਿੰਦੇ ਪੇਂਡੂ ਦੀ ਪਈ ਹੋਈ ਰੇਡ, ਹੁਣ ਚੌਂ ਵਿੱਚੋਂ ਦੇਖਦਾ ਕਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦੇਣੀ ਆ। ਉਹ ਮੁੰਡੇ ਮੇਰੇ ਮਿੱਤਰੋ ਬੁੱਕ ਦੇ ਵਿੱਚ ਮੈਦਾਨਾਂ ਦੇ, ਅੱਜ ਕਹਿੰਦੇ ਬੁਲਟ ਨਹੀਂ ਹੋਣਾ, ਖੀਰਾਂ ਵਾਲੀ ਪਿੰਡ ਆ, ਵੱਡੇ ਮਾਣ ਸਨਮਾਨ ਵੀ ਹੋਣਗੇ ਸਾਡੇ ਵੀਰਾਂ ਵੱਲੋਂ, ਵੱਡੇ ਮਾਣ ਹੋਣਗੇ, ਇੱਕ ਗੋਲਡ ਰਿੰਗ ਤੇ ਇੱਕ 21,000 ਦਿੱਤਾ ਜਾਣਾ। ਮੈਂ ਧੰਨਵਾਦ ਕਰੂੰਗਾ ਗੁਰਭੇਜ ਕੈਨੇਡਾ ਦਾ, ਜੱਗੇ ਬਲਜੀਵਨ ਦਾ, ਉਧਰ ਸੁਖਚੈਨ ਸਾਡਾ ਵੀਰਾ ਕੈਨੇਡਾ ਤੋਂ, ਬੱਲੇ ਬੱਲੇ ਕਰਵਾ ਦਿੱਤੇ ਮੇਰੇ ਮਿੱਤਰੋ ਸਿਰੇ ਦਾ। ਉਧਰ ਕਹਿੰਦੇ ਵੱਡੇ ਐਲਾਨ ਹੋਏ ਆ ਵੀ ਪੈਸੇ ਜਿੰਨੇ ਮਰਜ਼ੀ ਲਾ ਲਓ ਪਰ ਲੱਗਣੇ ਇੱਕੋ ਕਬੱਡੀ ਦੀ, ਭਾਵੇਂ 500 ਲਾ ਲਓ ਤੇ ਭਾਵੇਂ 1,000, ਪਰ ਆਪਾਂ ਕੰਮ ਹੀ ਸ਼ੁਰੂ 500 ਤੋਂ ਕਰਨਾ, ਪਹਿਲਾਂ ਨਹੀਂ ਰੱਖਾਂਗੇ 500 ਤੋਂ, ਉਦੋਂਗਾ ਜਿੰਨੀਆਂ ਵੀ ਕਬੱਡੀਆਂ ਪੈਣਗੀਆਂ ਉਹ ਵਾਹਿਗੁਰੂ ਜਾਣਦਾ ਕਿੰਨਾ ਤੁਸੀਂ ਭਲਵਾਨਾਂ ਦਾ ਮਾਣ ਕਰਨਾ। ਵੱਡੇ ਮੈਚ ਦੀਆਂ ਟੀਮਾਂ ਜਲਦੀ ਮੈਦਾਨ ਵਿੱਚ ਚੇਚੇ ਤੌਰ ਤੇ ਭਰਾ ਪੁੱਜਾ ਸਾਡੀ ਕਬੱਡੀ ਨੂੰ ਪਿਆਰ ਕਰਦਾ। ਉਹ ਸਾਹਮਣੇ ਲਾਡੀ ਦੀ ਪਈ ਹੋਈ ਰੇਡ ਕਿ ਖਤ ਲਿਖਦੀ ਸ਼ਾਮ ਸਿਆਂ, ਮੈਂ ਰਣਜੀਤ ਸਿੰਘ ਦੀ ਰਾਣੀ, ਵੱਡੇ ਸਭਰਾ ਛੋਟੇ ਸਭਰਾ, ਉਹ ਸਾਹਮਣੇ ਮੇਰੇ ਵੀਰ ਬੈਠੇ ਬਜ਼ੁਰਗ ਜਾਣਦੇ ਆ, ਸਭਰਾਵਾਂ ਦੀ ਗੱਲ ਵੱਡੀ ਆ, ਲਾਡੀ ਦੀ ਪਈ ਹੋਈ ਰੇਡ ਤੇ ਚਾਰੇ ਜਾਪੀ ਕਹਿੰਦੇ ਤਿਆਰ ਨੇ, ਚਾਰੇ ਦੇ ਚਾਰੇ ਤਿਆਰ, ਪਰ ਆ ਦੇਖਾਂਗੇ ਸਾਹਮਣੇ, ਉਹ ਮੀਤਾ ਟਰਾਇਆ ਕਰਦਾ ਗੱਗੋ ਬੇਹ ਪਿੰਡ ਵਾਲਾ ਹੈ, ਤੇ ਖੇਡ ਦੇ ਮੈਦਾਨ ਦੇ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਅੱਜ ਪਤਾ ਲੱਗੂਗਾ।
ਅੱਜ ਪਤਾ ਲੱਗਣਾ ਟਾਵਰਾ, ਓਏ ਟਾਵਰ ਕਿਹੜੀ ਬਲਾ ਦਾ ਨਾਂ ਨੇ, ਟਾਵਰ ਕਿਹੜੀ ਸ਼ਾਇਰ ਨੂੰ ਆਖਿਆ ਜਾਂਦਾ, ਆਹ ਟਾਵਰ ਹੈ ਕਹਿੰਦੇ ਸੁੱਗੇ ਵਾਲਾ ਜਿਹੜਾ ਇਸ ਵੇਲੇ ਚੋਟੀ ਦਾ ਜਫਾ ਲੈ ਗਿਆ, ਆਹ ਤੁੰਨ ਕੇ ਜਫਾ ਲੈ ਗਿਆ, ਕਮਾਲ ਕਰ ਗਿਆ, ਆਹ ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਸੰਤ ਮਹਾਂਪੁਰਸ਼ ਬਾਬਾ ਬਾਜ ਸਿੰਘ ਜੀ ਬੈਠੇ ਹੋਏ ਆ, ਮਹਾਂਪੁਰਸ਼ਾਂ ਦਾ ਮੈਂ ਧੰਨਵਾਦ ਕਰੂੰਗਾ, ਦਿਲੋਂ ਸਤਿਕਾਰ ਹੈ। ਉਧਰ ਦਲਜੀਤ ਇੰਗਲੈਂਡ ਵਾਲਾ ਬੜੇ ਪਿਆਰ ਭੇਜ ਕੇ ਗਿਆ, ਦਿਲੋਂ ਸਤਿਕਾਰ ਹੈ। ਜਗਜੀਤ ਸਿੰਘ ਜੀ ਆਏ ਹੋਏ ਆ, ਆਹ ਕਬੱਡੀਆਂ ਪੈਣੀਆਂ, ਚਾਰ ਤੇ ਚਾਰੇ ਤਿਆਰ, ਉਹ ਬੱਲੇ ਬੱਲੇ ਕੌਣ ਕਰਵਾਵੇਗਾ, ਲੈ ਵੀ ਹੈਪੀ ਹੈ ਰਾਦਾ, ਆਹ ਸੁੱਕਿਆਂ ਵਾਲਾ ਟਾਵਰ ਟਰਾਈਆ ਕਰਦਾ, ਇਸੇ ਪਿੰਡ ਦੇ ਵਿੱਚ ਕਰ ਲਿਆ, ਦਿਲੋਂ ਦੁਆਵਾਂ ਤੇ ਧੰਨਵਾਦ ਕਰਾਂਗੇ। ਆਹ ਪੈ ਗਈ ਆ ਰੇਡ ਖੇਡ ਮੈਦਾਨ ਦੇ ਵਿੱਚ ਹਾਫ ਤੋਂ ਬਾਅਦ, ਬਾਈ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਦੀ ਵਸਾਈ ਹੋਈ ਚਰਨ ਚੋਪੜਾ ਧਰਤੀ ਗੱਗੂ ਬੂਆ ਪਿੰਡ ਮੀਰੀ ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਚੋਪੜਾ ਧਰਤੀ ਆ। ਬਾਬਾ ਵੀਰ ਸਿੰਘ ਰੰਦੀਪੁਰੀ ਗੋਪੀ ਨੂੰ ਮੇਰੀ ਬੇਨਤੀ ਹੈ, ਉਧਰ ਦੂਸਰੇ ਬੰਨੇ ਬਾਬਾ ਨਾਮਦੇਵ ਕਬੱਡੀ ਕਲੱਬ ਕਮਾਨ, ਦੋਵੇਂ ਟੀਮਾਂ ਜਲਦੀ ਆ ਜਾਣ। ਸਾਡਾ ਗੁਰਭੇਜ ਕਨੇਡਾ, ਜੱਗਾ ਬੈਲਜੀਅਮ ਤੇ ਸੁਖਪਾਲ ਵੱਡਾ ਭਰਾ ਹੈ ਮੇਰੇ ਮਿੱਤਰੋ, ਨਾਲ ਸਾਜਣ ਯੂਐਸਏ, ਧੰਨਵਾਦ। ਓਏ ਆਹ ਦੇਖਾਂਗੇ ਸਾਹਮਣੇ, ਉਹ ਸੁੱਗਿਆਂ ਵਾਲਾ ਸਿਰਾਂ ਕਰਵਾ ਰਿਹਾ ਹੈ, ਬੈਲਜੀਅਮ ਭਰਾ ਦੇ ਵੀ ਜਿੰਨੇ ਜੱਫੇ ਲਾਉਣ ਓਨੇ ਵੱਡੇ ਮਾਣ ਪਿਆਰ ਹੋਣਗੇ। ਕਾਕਾ ਜੀ ਆਏ ਹੋਏ ਹੈ, ਦਿਲੋਂ ਧੰਨਵਾਦ ਹੈ। ਉਹ ਕਹਿੰਦੇ ਵੱਡੇ ਮਾਣ ਪਿਆਰ ਹੋਣਗੇ, ਇੱਧਰ ਕਹਿੰਦੇ ਚਾਰ ਜਾਫੀ ਤਿਆਰ ਨੇ। ਉਧਰ ਬੇਨਤੀ ਹੈ ਵੀ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਵੀ ਜਿਹੜੇ ਵੀਰ ਗਰਾਊਂਡ ਦੇ ਵਿੱਚ ਆ ਗਏ ਤੁਸੀਂ ਸਤਿਕਾਰ ਜੋਗੋ, ਵੀਰਾਂ ਨੇ ਬੜੇ ਪ੍ਰਬੰਧ ਕੀਤੇ ਹੈ, ਸਾਰੀ ਸੰਗਤ ਗਰਾਊਂਡ ਦੇ ਵਿੱਚੋਂ ਜਿਹੜੇ ਆਏ ਵੀਰ ਉਹ ਗਰਾਊਂਡ ਤੋਂ ਕਿਰਪਾ ਕਰਕੇ ਬਾਹਰ ਚਲੇ ਜਾਣ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਵੀ ਜਿਹੜੇ ਜੱਗੇ ਵੀਰ ਆ ਗਏ ਉਹਨਾਂ ਨੂੰ ਬੇਨਤੀ ਵੀ ਹੁਣ ਬੈਠ ਜਾਣ, ਬਾਹਰ ਤਾਂ ਬਹੁਤ ਮੁਸ਼ਕਲ ਜਾਣੇ ਹੈ, ਬੇਨਤੀ ਵੀ ਜਿਹੜੇ ਅੰਦਰ ਆ ਗਏ ਉਹ ਬੈਠ ਜਾਣ। ਉੱਧਰ ਬਾਊਂਸਰ ਭਰਾਵਾਂ ਨੂੰ ਬੇਨਤੀ ਵੀ ਥੋੜ੍ਹੇ ਤੁਸੀਂ ਨਾਟ ਕੱਸ ਕੇ ਰੱਖਿਓ ਹੋਏ ਦੇ, ਤੁਸੀਂ ਥੋੜ੍ਹੇ ਚੂੜੀਆਂ ਕੱਸੋ ਤਾਂ ਬੜਾ ਧੰਨਵਾਦ ਹੋਊਗਾ। ਮੈਂ ਵੀ ਸੰਦੀਪ ਬਾਈ ਕਬੱਡੀ ਦੀ ਬਦੌਲਤ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਬਲਦੀ ਹੈ, ਇਹ ਜਿਉਂਦੀ ਆ ਉਹ ਜਿੰਦਾਬਾਦ ਹੈ, ਤੇ ਰਾਮ ਗਿੱਲ ਜੀ ਜਿੰਦਾਬਾਦ ਹੀ ਰਹਿਣੀ ਹੈ। ਆਹ ਕਬੱਡੀ ਦੀ ਬਦੌਲਤ ਹੈ ਮੇਰੇ ਵੀਰਿਓ, ਆਹ ਲਾਡੀ ਹੈ ਸਵਰਾਬ ਪਿੰਡ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਖੇਡ ਦੇ ਮੈਦਾਨ ਦੇ ਵਿੱਚ। ਛਿੰਦੇ ਕਰ ਜੀਤ ਦੀ ਗੱਲ, ਆਹ ਜੀਤ ਦੀ ਗੱਲ ਕਰਨੀ ਬਣਦੀ ਹੈ, ਸਿਫਤ ਕਰਨੀ ਬਣਦੀ ਹੈ। ਪਹਿਲੀਆਂ 'ਚ ਕਹਿੰਦੇ ਮੁਨੀਲਾ ਵਾਲੇ ਗੁਰਵਿੰਦਰ ਨੇ ਮੋਟਰਸਾਈਕਲ ਦੇ ਕੇ ਓਏ ਵੱਡਾ ਸਨਮਾਨ ਕੀਤਾ ਜੀਤ ਦਾ। ਆਹ ਕਹਿੰਦੇ ਲਾਡੀ ਦੀ ਰੇਡ ਤੇ ਛਿੰਦੇ ਕਰ ਗੱਲ, ਆਹ ਸਾਹਮਣੇ ਕਹਿੰਦੇ ਲਾਡੀ ਸੁਭਰਾ ਪਿੰਡ ਵਾਲਾ, ਇਸ ਵੇਲੇ ਕਹਿੰਦੇ ਰੇਡ ਪੌਂਦਲੀ ਵੱਧ ਗਿਆ, ਲੈ ਵੀ ਮੁੱਲੇ ਓਏ ਘਰ ਦਾ ਮੇਲਾ, ਜਾਂ ਕਹਿੰਦੇ ਹੈਪੀ ਨੂੰ ਜਾਂ ਕਹਿੰਦੇ ਮੀਤੇ ਨੂੰ, ਲੈ ਵੀ ਸੁੱਗੇ ਵਾਲਿਆ ਓਏ ਦੱਸ ਦੁਨੀਆਂ ਨੂੰ ਕਿ ਬੰਦੇ ਪਲਟਾ ਪਲਟਾ ਸੁੱਟਣੇ ਆਉਂਦੇ ਹੈ, ਓਏ ਬੰਦੇ ਪਲਟਾ ਪਲਟਾ ਸੁੱਟਣੇ ਆਉਂਦੇ ਹੈ। ਆਹ ਕਹਿੰਦੇ ਸਵਰਾ ਪਿੰਡ ਲਾਡੀ ਦਾ, ਜੋਤੇ ਸਵਰਾ ਵਾਲੇ ਦਾ ਕਹਿੰਦੇ ਪੇਂਡੂ ਹੈ ਮੇਰੇ ਮਿੱਤਰੋ, ਗਗਨ ਦਾ ਪੇਂਡੂ, ਬੈਗੜ ਦਾ ਪੇਂਡੂ, ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ, ਚਾਰ ਤੇ ਚਾਰੇ ਤਿਆਰ, ਉਹ ਬੱਲੇ ਬੱਲੇ ਕੌਣ ਕਰਵਾਵੇਗਾ, ਦੇਖਾਂਗੇ ਸਾਹਮਣੇ, ਉਹ ਬੱਲੇ ਬੱਲੇ ਕੌਣ ਕਰਵਾਊਗਾ, ਉਹ ਦੇਖਾਂਗੇ ਸਾਹਮਣੇ। ਮੁੰਡਾ ਤਗੜਾ ਨੀ ਬਾਲਾ ਤਗੜਾ, ਤਾਂ ਦੋ ਪੈਂਦੇ ਆ, ਆਹ ਕਹਿੰਦੇ ਦੋ ਪੈਂਦੇ ਆ, ਲੈ ਵੀ ਛਿੰਦਿਆ ਜੀਵਨ ਆ ਗਿਆ, ਜੀਵਨ ਆ ਗਿਆ ਰੇੜ ਪੌਂਦਲੀ, ਆਹ ਕਬੱਡੀ ਨਾਲ ਹੀ ਉੱਡਦੇ ਆ। ਆਹ ਕਹਿੰਦੇ ਲਾਡੀ ਆ ਸਵਰਾ ਪਿੰਡ ਦਾ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਚਾਰ ਤੇ ਚਾਰੇ ਤਿਆਰ ਨੇ, ਬੱਲੇ ਬੱਲੇ ਕੌਣ ਕਰਵਾਊਗਾ, ਦੇਖਾਂਗੇ ਸਾਹਮਣੇ, ਲੈ ਵੀ ਜੀਤ ਹੈ ਰਾਦਾ। ਆਹ ਕਹਿੰਦੇ ਸੁੱਕੇ ਪਿੰਡ ਦਾ ਟਾਵਰ, ਆਹ ਬੱਲੇ ਬੱਲੇ ਕਰਵਾਊ ਕਿ ਨਹੀਂ, 30 ਸਕਿੰਟਾਂ ਦੀ ਗੱਲ,
ਪਰ ਕਹਿੰਦੇ ਲਾਡੀ ਸਿਰਾਂ ਕਰਵਾ ਗਿਆ ਸਵਰਾ ਪਿੰਡ ਦਾ। ਮਾਝੇ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਹੈ। ਉਹ ਕਹਿੰਦੇ ਮਾਝੇ ਦੀ ਧਰਤੀ ਪਾਵਨ ਪਵਿੱਤਰ ਧਰਤੀ ਆ। ਪਤਾ ਨੀ ਸਵਾਦ ਮਿੱਤਰੋ, ਰਾਜੇ ਖੇਲੇ ਜਦੋਂ ਵੱਡੇ ਮੱਲ ਪਿੰਡਦੇ ਫਿਰ ਦੂਰ ਦੂਰ ਤੱਕ ਆਉਂਦੀ ਆਵਾਜ਼ ਮਿੱਤਰੋ। ਉਹ ਸਾਹਮਣੇ ਚਾਰ ਨੇ ਜੋਤੇ ਸਵਰਾ ਦੇ, ਕਹਿੰਦੇ ਪੇਂਡੂ ਦੀ ਪਈ ਹੋਈ ਰੇੜ, ਹੁਣ ਚੌਂ ਵਿੱਚੋਂ ਦੇਖਦਾ ਕਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦੇਣੀਆਂ। ਉਹ ਮੁੰਡੇ ਮੇਰੇ ਮਿੱਤਰੋ ਬੁੱਕ ਦੇ ਵਿੱਚ ਮੈਦਾਨਾਂ ਦੇ, ਅੱਜ ਕਹਿੰਦੇ ਬੁਲਟ ਨਹੀਂ ਹੋਣਾ, ਖੀਰਾਂ ਵਾਲੀ ਪਿੰਡ ਆ। ਵੱਡੇ ਮਾਣ ਸਨਮਾਨ ਵੀ ਹੋਣਗੇ ਸਾਡੇ ਵੀਰਾਂ ਵੱਲੋਂ, ਵੱਡੇ ਮਾਣ ਹੋਣਗੇ, ਇੱਕ ਗੋਲਡ ਰਿੰਗ ਤੇ ਇੱਕ 21,000 ਦਿੱਤਾ ਜਾਣਾ। ਮੈਂ ਧੰਨਵਾਦ ਕਰੂੰਗਾ ਗੁਰਭੇਜ ਕੈਨੇਡਾ ਦਾ, ਜੱਗੇ ਬਲਜੀਵਨ ਦਾ, ਉਧਰ ਸੁਖਚੈਨ ਸਾਡਾ ਵੀਰਾ ਕੈਨੇਡਾ ਤੋਂ। ਬੱਲੇ ਬੱਲੇ ਕਰਵਾ ਦਿੱਤੇ ਮੇਰੇ ਮਿੱਤਰੋ ਸਿਰੇ ਦਾ। ਉਧਰ ਕਹਿੰਦੇ ਵੱਡੇ ਐਲਾਨ ਹੋਏ ਆ ਵੀ ਪੈਸੇ ਜਿੰਨੇ ਮਰਜ਼ੀ ਲਾ ਲਓ ਪਰ ਲੱਗਣੇ ਇੱਕੋ ਕਬੱਡੀ ਦੀ, ਭਾਵਾਂ 500 ਲਾ ਲਓ ਤੇ ਭਾਵਾਂ 1,000, ਪਰ ਆਪਾਂ ਕੰਮ ਹੀ ਸ਼ੁਰੂ 500 ਤੋਂ ਕਰਨਾ, ਪਹਿਲਾਂ ਨੀਂਹ ਰੱਖਾਂਗੇ 500 ਤੋਂ। ਉਦੋਂ ਗਾ ਜਿੰਨੀਆਂ ਵੀ ਕਬੱਡੀਆਂ ਪੈਣਗੀਆਂ, ਔਰ ਵਾਹਿਗੁਰੂ ਜਾਣਦਾ ਕਿੰਨਾ ਤੁਸੀਂ ਭਲਵਾਨਾਂ ਦਾ ਮਾਣ ਕਰਨਾ। ਵੱਡੇ ਮੈਚ ਦੀਆਂ ਟੀਮਾਂ ਜਲਦੀ ਮੈਦਾਨ ਚੇਚੇ ਤੌਰ ਤੇ ਭਰਾ ਪੁੱਜਾ ਸਾਡੀ ਕਬੱਡੀ ਨੂੰ ਪਿਆਰ ਕਰਦਾ। ਔਰ ਸਾਹਮਣੇ ਲਾਡੀ ਦੀ ਪਈ ਹੋਈ ਰੇੜ ਕਿ ਖਤ ਲਿਖਦੀ ਸ਼ਾਮ ਸਿਆਂ, ਮੈਂ ਰਣਜੀਤ ਸਿੰਘ ਦੀ ਰਾਣੀ, ਵੱਡੇ ਸਭਰਾ ਛੋਟੇ ਸਭਰਾ। ਔਰ ਸਾਹਮਣੇ ਮੇਰੇ ਵੀਰ ਬੈਠੇ ਬਜ਼ੁਰਗ ਜਾਣਦੇ ਆ ਸਭਰਾਵਾਂ ਦੀ ਗੱਲ ਵੱਡੀ ਆ। ਲਾਡੀ ਦੀ ਪਈ ਹੋਈ ਰੇੜ ਤੇ ਚਾਰੇ ਜਾਫੀ ਕਹਿੰਦੇ ਤਿਆਰ ਨੇ, ਚਾਰੇ ਤਿਆਰ, ਪਰ ਆ ਦੇਖਾਂਗੇ ਸਾਹਮਣੇ ਉਹ ਮੀਤਾ ਟਰਾਇਆ ਕਰਦਾ ਗੱਗੋ ਬੇਹ ਪਿੰਡ ਵਾਲਾ ਹੈ ਤੇ ਪਖੇੜ ਦੇ ਮੈਦਾਨ ਦੇ ਵਿੱਚ ਖਿੱਚਦੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਅੱਜ ਪਤਾ ਲੱਗੂਗਾ, ਅੱਜ ਪਤਾ ਲੱਗਣਾ ਟਾਵਰਾ। ਓਏ ਟਾਵਰ ਕਿਹੜੀ ਫੜਾ ਦਾ ਨਾਂ ਨੇ, ਟਾਵਰ ਕਿਹੜੀ ਸ਼ੈ ਨੂੰ ਆਖਿਆ ਜਾਂਦਾ ਹੈ। ਆਹ ਟਾਵਰਾ ਕਹਿੰਦੇ ਸੁੱਗੇ ਵਾਲਾ ਜਿਹੜਾ ਇਸ ਵੇਲੇ ਚੋਟੀ ਦਾ ਜੱਫਾ ਲਾ ਗਿਆ, ਆਹ ਤੁੰਨ ਕੇ ਜੱਫਾ ਲਾ ਗਿਆ, ਕਮਾਲ ਕਰ ਗਿਆ। ਹਾਂ ਬੱਲੇ ਬੱਲੇ ਕਰਵਾ ਦਿੱਤੀ ਹੈ। ਉਧਰ ਸੰਤ ਮਹਾਂਪੁਰਸ਼ ਬਾਬਾ ਬਾਜ ਸਿੰਘ ਜੀ ਬੈਠੇ ਹੋਏ ਆ, ਮਹਾਂਪੁਰਸ਼ਾਂ ਦਾ ਮੈਂ ਧੰਨਵਾਦ ਕਰੂੰਗਾ, ਦਿਲੋਂ ਸਤਿਕਾਰ ਹੈ। ਉਧਰ ਦਲਜੀਤ ਇੰਗਲੈਂਡ ਵਾਲਾ ਬੜੇ ਪਿਆਰ ਭੇਜ ਕੇ ਗਿਆ, ਦਿਲੋਂ ਸਤਿਕਾਰ ਹੈ। ਜਗਜੀਤ ਸਿੰਘ ਜੀ ਆਏ ਹੋਏ ਆ, ਆਹ ਕਬੱਡੀਆਂ ਪੈਣੀਆਂ, ਚਾਰ ਤੇ ਚਾਰੇ ਤਿਆਰ, ਉਹ ਬੱਲੇ ਬੱਲੇ ਕੌਣ ਕਰਵਾਵੇਗਾ। ਲੈ ਵੀ ਹੈਪੀ ਹੈ ਰਾਦਾ, ਆਹ ਸੁੱਕਿਆਂ ਵਾਲਾ ਟਾਵਰ ਟਰਾਈਆ ਕਰਦਾ ਇਸੇ ਪਿੰਡ ਦੇ ਵਿੱਚ ਕਰ ਲਿਆ, ਦਿਲੋਂ ਦੁਆਵਾਂ ਤੇ ਧੰਨਵਾਦ ਕਰਾਂਗੇ। ਆਹ ਪੈ ਗਈ ਆ ਰੇਡ ਖੇਡ ਮੈਦਾਨ ਦੇ ਵਿੱਚ ਹਾਫ ਤੋਂ ਬਾਅਦ, ਬਾਈ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਦੀ ਵਸਾਈ ਹੋਈ ਚਰਨ ਚੋਪੜਾ ਧਰਤੀ ਗੱਗੂ ਬੂਆ ਪਿੰਡ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਚੋਪੜਾ ਧਰਤੀ ਆ। ਬਾਬਾ ਵੀਰ ਸਿੰਘ ਰੰਦੀਪੁਰੀ ਗੋਪੀ ਨੂੰ ਮੇਰੀ ਬੇਨਤੀ ਹੈ, ਉਧਰ ਦੂਸਰੇ ਬੰਨੇ ਬਾਬਾ ਨਾਮਦੇਵ ਕਬੱਡੀ ਕਲੱਬ ਕਮਾਨ, ਦੋਵੇਂ ਟੀਮਾਂ ਜਲਦੀ ਆ ਜਾਣ। ਸਾਡਾ ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ ਤੇ ਸੁਖਪਾਲ ਵੱਡਾ ਭਰਾ ਹੈ ਮੇਰੇ ਮਿੱਤਰੋ, ਨਾਲ ਸਾਜਣ USA ਧੰਨਵਾਦ। ਓਏ ਆਹ ਦੇਖਾਂਗੇ ਸਾਹਮਣੇ ਉਹ ਸੁੱਗਿਆਂ ਵਾਲਾ ਸਿਰਾਂ ਕਰਵਾ ਰਿਹਾ ਹੈ, ਬੈਲਜੀਅਮ ਭਰਾ ਦੇ ਵੀ ਜਿੰਨੇ ਜੱਫੇ ਲਾਉਣ ਓਨੇ ਵੱਡੇ ਮਾਣ ਪਿਆਰ ਹੋਣਗੇ। ਕਾਕਾ ਜੀ ਆਏ ਹੋਏ ਹੈ, ਦਿਲੋਂ ਧੰਨਵਾਦ ਹੈ। ਉਹ ਕਹਿੰਦੇ ਵੱਡੇ ਮਾਣ ਪਿਆਰ ਹੋਣਗੇ। ਇੱਧਰ ਕਹਿੰਦੇ ਚਾਰ ਜਾਫੀ ਤਿਆਰ ਨੇ।